സർദോസ്ത് ദ്രോഹിക്കപ്പെടും മുസ്ലിംമാർ. നഹ്മദ് ഹുവ നസല്ലി അലാ റസൂലിഹിൽ കരീം അമ്മ ബാദ് ഫഊദു ബില്ലാഹി മിനശ് ശൈത്വാനിർ റജീം ബിസ്മില്ലാഹിർ റഹ്മാനിർ റഹീം റബ്ബി ഇശ്റാഹ് ലീ സദ്രീ വയസ്സിർ ലീ അംരീ വഹ്ലുൽ ഉഖ്ദാ وحل لقدا تم من لساني يفقه قولي آمنت بالله صدق الله العلي العظيم وصدق رسوله النبي الكريم ونحن على ذلك من الشاهدين والشاكرين والحمد لله رب العالمين یہ نہ سوچو کہنے والا کون ہے کیا نام ہے یہ سوچو کیا کہہ رہا ہے کس کا کلام ہے ਨੇਕਾਂ ਤਾਈਂ ਆਵਾਜ਼ ਸੁਣਾਵਾਂ ਤੇ ਕੀ ਔਕਾਤ ਮੇਰੀ ਚਿੜੀਆਂ ਕੋਲੋਂ ਤੂੰ ਬਾਜ਼ ਮਰਾਂ ਏ ਕੁਦਰਤ ਮੌਲਾ ਤੇਰੀ ਨਸੀਅਤ ਕਰਾਂ ਮੈਂ ਕਿਸੇ ਨੂੰ ਮੇਰੇ ਆਪਣੇ ਐਬ ਹਜ਼ਾਰਾਂ ਕੰਬਲੀ ਵਾਲੇ ਆਏ ਕੱਜ ਲਵੇਂ ਪਰਦੇ ਤੇਰੇ ਲੱਗਦਿਆਂ ਦਾ ਹੋਬਦਾਰਾਂ ਨਾਮ ਆਲਮ ਨਾਮ ਫਾਜ਼ਲ ਨਾ ਤਜਰਬਾ ਖਾਸ ਹੈ ਪੀਰ ਕੀਤੀ ਮਿਹਰਬਾਨੀ ਦਿਲ ਹੋਇਆ ਆਬਾਦ ਹੈ ਪਾਕੇ ਉਹਦਾ ਜਿਸ ਨੇ ਬਗੈਰ ਥੰਮਾਂ ਦੇ ਆਸਮਾਨ ਨੂੰ ਛੱਤ ਬਣਾਇਆ ਪਾਕੇ ਉਹਦਾ ਜਿਸ ਪਾਣੀ ਦੇ ਉੱਤੇ ਮਿੱਟੀ ਦਾ ਵਿਛਾਉਣਾ ਵਿਛਾਇਆ ਮੌਲਾਨਾ ਰੂਮ ਰਹਿਮਤੁੱਲਾ ਅਲੈਹ ਫਰਮਾਉਂਦੇ ਨੇ ਜਿਸ ਵੇਖਣਾ ਹੋਵੇ ਕਿ ਮੇਰੇ ਸੀਨੇ ਵਿੱਚ ਅੱਲਾਹ ਦੀ ਮੁਹੱਬਤ ਕਿਤਨੀ ਅੱਲਾਹ ਤਾਂ ਨਜ਼ਰ ਨਹੀਂ ਆਉਂਦਾ ਆ ਫਰਮਾਉਂਦੇ ਨੇ ਉਹ ਆਪਣੇ ਪੀਰ ਦੀ ਮੁਹੱਬਤ ਵੇਖ ਲੈਂਦੇ ਜਿਤਨੀ ਪੀਰ ਦੀ ਮੁਹੱਬਤ ਹੋਵੇਗੀ ਨਾ ਸੀਨੇ ਉਤਨੀ ਖੁਦਾ ਦੀ ਮੁਹੱਬਤ ਇਸ ਸੀਨੇ 'ਚ ਪੀਰ ਫਜ਼ਲ ਅਲੀ ਕੁਰੈਸ਼ੀ ਰਹਿਮਤੁੱਲਾ ਅਲੈਹ ਨੂੰ ਕਿਸੇ ਫਕੀਰ ਨੇ ਆਖਿਆ ਯਾ ਹਜ਼ਰਤ ਮੇਰਾ ਜ਼ਿਕਰ ਨਹੀਂ ਚੱਲਦਾ ਆਪ ਨੇ ਫਰਮਾਇਆ ਮੇਰੇ ਨਾਲ ਮੁਹੱਬਤ ਕਰਿਆ ਕਰ ਉਸਦਾ ਕਿਹਾ ਯਾ ਹਜ਼ਰਤ ਮੁਹੱਬਤ ਕਰਨ ਨਾਲ ਤਾਂ ਨਹੀਂ ਨਾ ਹੁੰਦੀ ਉਹ ਤਾਂ ਤੁਹਾਡੀ ਮਿਹਰਬਾਨੀ ਹੋਵੇ ਖੁਦਾ ਦੀ ਦਾਤ ਹੈ ਆਪ ਨੇ ਫਰਮਾਇਆ ਫਿਰ ਮੇਰੀਆਂ ਮਨਕਬਤਾਂ ਪੜਿਆ ਪੀਰ ਮਿੱਠਾ ਰਹਿਮਤੁੱਲਾ ਅਲੈਹ ਦੀ ਜਮਾਤ ਸਾਰੀ ਮਨਕਬਤਾਂ ਜ਼ਿਆਦਾ ਪੜ੍ਹਦੀ ਆਈ ਉਹਨਾਂ ਲਈ ਫੈਲ ਜ਼ਿਆਦਾ ਆ ਗਿਆ ਫਿਰ ਪੀਰ ਸੋਹਣਾ ਸਾਈਂ ਰਹਿਮਤੁੱਲਾ ਅਲੈਹ ਦੀ ਜਮਾਤ ਮਨਕਬਤਾਂ ਜ਼ਿਆਦਾ ਪੜ੍ਹਦੀ ਆਈ ਫੈਜ਼ ਇਹਦੇ ਆ ਗਏ
बुजुर्ग फरमाते ने एक फकीर अमल चगे तहजता पढ़ता है, दाढ़ी रखी हुई है, पगड़ी टोपी है, सिगरेट वगैरह नहीं पींदा, लेकिन पीर दी मोहब्बत घट है। उन दे मुकाबले में दूसरा फकीर है, वो अमल में सुस्ती करता है, लेकिन पीर दी मोहब्बत ज़्यादा है। आपने फरमाया कि जेड़ा वो अमल करता है ना, उन्दे डिगण का खतरा है। जिंदे सीने च मोहब्बत है ना, ये किसे वक्त भी तरक्की कर जावे। असल चीज़ है मोहब्बत। अपने पीर दी मोहब्बत मंगया करो खुदा को, या अल्लाह सानू अपने शेख दी मोहब्बत अता फरमा। साडा शेख वैसे भी सोहना है, ते पीर जिवें दा भी होवे प्यारा लगता है, ते साडा पीर तां होरना भी प्यारा लगता है। मैनू साडे पिंड दी इक औरत आई, उस मैनू दस्या कि मैं बिस्तरे भी करने हैं ते मसीते थोड़ी लिखी हुई नात मनकबत पढ़ते पे ने फकीर। हक सोना साईं मेरे दिल दा सरूर है, वेखा मुख पीर दा ते दिल नूरो नूर है। मेरे बच्चे शोर करते हैं, मैं उन्होंने मारिया है। केडी प्यारी मनकबत लगी मैं सुनन दे, बच्चे सौं गए मैं भी सौं गए। वो हजरत सुल्तान बाहू रहमतुल्ला लेके मुरीद ने, वो आंदी मैं सौं गई हाँ रात को, मैं हजरत सुल्तान बाहू के दरबार से चली गई, मैं उत्थे खड़ी हुई हाँ। इधरों हजरत सुल्तान अरफीन हजरत सुल्तान बाहू आ गए, मेरा नाम लेके आते ने, नजीरा इत्थे खड़ी हुई। आखिर जी मैं थोड़ा मिलन आई हाँ तो तुम इत्थे हो कोई ना? आपने फरमाया मैं हूँ सिंध वाला पीर ना सोना सा, मैं उनके कोल होना। आखिर मैं आख्या वह मैनू भी सुनाऊंगी ख्वाब। मैं आख्या जी मैं तो वेखे कोई नहीं, उधरों ये पीर सोना साई रहमत उल्ला ले आ गए। मैनू आते ने ये ऐ वेख ले, मैं इन्ना कोल होना। पीर सोना साई रहमत उल्ला ले बजुर्ग ने जिन्ना अपने पीर नू भी ऐश कराया। पीर नू तो कराउंदे ही नहीं, मुरीद नू तो कोई नहीं कराउंदा। ये ओ पीर ने जिन्ना का मुरीद ने भी ऐश कराया। पीर मिठा इन्हां दे पीर आ, उन्हां नू भी इन्ना ऐश कराया। वो पंजाबी आन सिंध विच मुखालफत हुंदी आई, इन्हां उन्हां दा साथ दित्ता, लंगर दा भरा उठाया, तबलीग कराई नाल होके। फिर अगो मुरीद सज्जन साईं इन्हों का पहला सफर ही हवाई जहाज से तबलीग से आए, इन्हों भी ऐश कराए। पीर मिठा रहमतुल्ला ले को शिकायत चली गई, हजरत मौलवी अल्लाह बख्श है रहमतुल्ला ले, वो थोड़ी मौजूदगी में ही सोहना साई सदावन लग पाया। हूँ सदा कोई थोड़ा है, आपे अल्लाह लू अलकाब आ जाता है ना। इन पीर मिठा रहमतुल्ला ले फरमाया जिंदे काम ही सोने हो उन्हों लोग क्यों ना सोना साई आख। मेरा दिल करता है ये पीर पे आंदा मुरीद दे बारे, मेरा दिल करता है सोने दा महल हो गए, ये जवान बिच बैठा हो।
मैं इन्हां नूं तकदा रहां। साढ़े किडे खुश नसीब चंगे ने, ये सोहना साईं दी गल। फकीर किते गए तबलीग नूं, अगों तबलीगी जमात वाले मिले। अज मैं फकीर आंदे ने जी, पूरे पिंड च बेनिमाजी कोई नहीं, तारीफ की सोहना साईं दी। वो तबलीगी जमात वालियां ये गल आखी, ये जितन ताईं सोहना साईं है ना, उतन तो ये काम चलेगा। उदू पिछे फिर आम दरबारा तरह ये हो जाएगा। पीर सोहना साईं रहमतुल्लाह अलैह खामोश हो गए। थोड़ी देर दे बाद फरमाते ने, उन दोस्तों की भूल है, जो मेरे बाद में आएगा ना, मेरे से 8 गुना ताकत ज़्यादा लेकर आएगा। मेरे नालों ज़्यादा ताकत लेके आएगा। दोस्तों, ये अल्लाह की करम नवाजी है, कमी है तो हम साढ़े अल्ले है, उधर कमी कोई नहीं। मोहब्बत वाले फकीर भी दुकाना च रुक गए ने, मोहब्बत वाले फकीर भी पैसे की हिरस च पै गए। दाता साहब की काम करते हैं हुण, अपने पीर की मोहब्बत कमाई, पैसे कितने आते पे, एक घंटे च सब गिणिया किन्ने आते। साड़ी साल की कमाई दाता साहब के एक घंटे के पैसे, तो वो काम क्यों नहीं करते। साडे पीरां च कोई कमी है, जदों लंगर का काम हुंदा है तो गए करो, इत्थे भी कीता करो, उत्थे साल पिछों आउंदा है तो उदों कई फकीरां नूं तो सारे काम उदों ही नज़र आ जांदे ने। दिहाड़ी लाओगे तो कैशा मिलेगी ना। उत्थे जांदे ने कई बंदे, हर साल जांदे ने, मुड़ उन्हां दा की नुकसान हो जांदा है। जिहड़े नहीं जांदे वो आउंदियां नूं कोई सोने का मकान तक नहीं बना लेंदे। एवें शैतान ते नफ्स रोकदा है वे पीर कोल ना जावे। और तू जो कल पीर कोल गया है, तेनू उत्थों की मिले पागल, कमले कुत्ते, हरना पिछे वगैरह वगैरह। जैसे ये कणक बीजदे ने ते सारा दिन की इहदा हशर होया हुंदा। उस बंदा इन्हां नूं पुछे कि कल जो तू कणक बीजदा रहा है तो तेनू की हासिल होया, पुछदे ही कोई नहीं। उन्हां नूं पता है भी आ ये टाइम नहीं पुछण दा, एक वक्त आवेगा उदों आपे दसणगे भी की मिलिया पीर को। कणक भी टाइम ना पता लगना, मुंजी दा टाइम ना पता लगदा, कि उस दे लोग आखदे ने तू सारा दिन कल कद करदा रहा, तेरी की हालत आई, तेनू की मिलिया। उन्होंने पता है नहीं, एक टाइम आवेगा उदों पुछांगे। तो साढ़े को पालो ही पुछण लग पाते ने। उतों जो कल दुकान छड़ के गया, जलसे ते गया, मुड़ रात भी गया, की तेनू लभ्या? सानू आ लभ्या, हर शायद इत्थे रह जानी, दाड़ी नाल जाएगी, दाड़ी नाल जाएगी, बादशाही इत्थे रह जाएगी, दाड़ी नाल जाएगी। मजजूब किसी नूं दुआ देवे ना कि जा तू बादशाह बन जावेगा, वो बादशाह बन जाता। लेकिन मजजूब किसी नूं दाड़ी नहीं रखा सकता, इनकी कीमत बादशाही नाल ज़्यादा है। मजजूब की ताकत इतनी नहीं, वो तो आप नहीं रख सकता, किसी नूं की रखा गया। ये तो कामलां का काम है, गैर शरा नूं बाशरा बना देना, गुनाह छड़ा देना, ना डांग मारनी, ना छसोटा मारना, तवज्जो नाल छटा छड़ा देने गुनाह। ये कामल दी करामत है। मुर्दा जिंदा करना आसान है, दिल का जिंदा करना मुश्किल है।
ਸਾਡੇ ਪੀਰ ਦਿਲ ਜ਼ਿੰਦਾ ਕਰਦੇ ਪਏ ਨੇ। ਮੁਰਦਾ ਜੀ ਪਵੇਗਾ ਤਾਂ ਫਿਰ ਕੀ ਕਰੇਗਾ, ਫਿਰ ਮਰ ਜਾਵੇ। ਤਾਂ ਦਿਲ ਜ਼ਿੰਦਾ ਹੋ ਗਿਆ, ਨਾ ਮਰੇਗਾ ਨਾ ਇਸ ਨੂੰ ਨੀਂਦ ਆਵੇਗੀ, ਇਹ ਜ਼ਿੰਦਾ ਹੀ ਰਹੇਗਾ। ਇਹ ਤਾਕਤ ਇਹਨਾਂ ਨੂੰ ਖੁਦਾ ਦਿੱਤੀ ਹੈ। ਦੋਸਤੋ, ਉਹ ਦਰਵਾਜ਼ਾ ਖਤਮ ਨਹੀਂ ਹੋ ਗਿਆ ਕਿ ਬਸ ਉਹ ਹੋ ਗਿਆ ਤਾਂ ਹੁਣ ਮਗਰੋਂ ਕੋਈ ਨਹੀਂ ਹੋਣਾ। ਨਬੂਵਤ ਦਾ ਦਰਵਾਜ਼ਾ ਖਤਮ ਹੋ ਬੰਦ ਹੋ ਗਿਆ। ਹੁਣ ਕੋਈ ਨਬੀ ਆਖੇ ਨਾ ਮੈਂ ਨਬੀ ਹਾਂ, ਉਹ ਝੂਠ ਬੋਲਦਾ ਹੈ, ਉਹਨੂੰ ਮੰਨਣਾ ਵੀ ਗੁਨਾਹ। ਵਲੈਤ ਦਾ ਦਰਵਾਜ਼ਾ ਇਹ ਕਿਆਮਤ ਤੱਕ ਖੁੱਲ੍ਹਾ ਰਹਿਣਾ। ਫਿਰ ਸੋਹਣਾ ਸਿੰਘ ਰਹਿਮਤੁੱਲਾਹ ਫਰਮਾਉਂਦੇ ਹਨ, ਜਿਹੜਾ ਮੁਰੀਦ ਹੋ ਕੇ ਦਿਲ 'ਤੇ ਉਂਗਲ ਲਵਾ ਲੈਂਦਾ ਹੈ ਨਾ, ਅਤੇ ਪਹਿਲੇ ਦਿਨ ਹੀ ਖੁਦਾਵੰਦ ਕਰੀਮ ਮੇਰੀ ਜਮਾਤ 'ਚ ਉਹਨੂੰ ਵਲੀਆਂ 'ਚ ਨਾਂ ਲਿਖ ਲੈਂਦੇ ਨੇ। ਜਿਹੜੇ ਤੁਸੀਂ ਇੱਥੇ ਬੈਠੇ ਹੋ ਨਾ, ਇਹਨਾਂ ਨੂੰ ਘੱਟ ਨਾ ਸਮਝੋ ਆਪਣੇ ਆਪ, ਸਮਝਣਾ ਚੰਗਾ ਹੈ, ਆਪਣੇ ਆਪ ਨੂੰ ਘੱਟ ਹੀ ਸਮਝਣਾ ਚਾਹੀਦਾ, ਪਰ ਇਹ ਜਮਾਤ ਵਲੀਆਂ ਦੀ। ਇੱਕ ਫਕੀਰ ਪੈ ਜਾਵੇ ਅਤੇ ਕਿੱਦਾਂ ਹੀ ਪੀਰ ਤਕਰੀਰ ਕਰ ਰਿਹਾ, ਬੜੇ ਲੋਕ ਉਹਦੇ ਨਾਲ ਹੈ ਪੀਰ ਦੇ ਨਾਲ, ਅਤੇ ਉਸ ਦਰਵੇਸ਼ ਨੇ ਵੇਖਿਆ, ਉਸਦਾ ਕਹਿੰਦਾ ਪੀਰ ਆਉਂਦੇ ਨੇ, ਇਹ ਮੇਰੇ ਪੀਰ ਦਾ ਅਦਨੇ ਗੁਲਾਮ ਦੀ ਸ਼ਾਨ ਦਾ ਨਹੀਂ, ਉਹਨੂੰ ਉਹਦਾ ਰੁਤਬਾ ਨਜ਼ਰ ਆ ਗਿਆ। ਸਾਨੂੰ ਤਾਂ ਆਪਣਾ ਰੁਤਬਾ ਨਜ਼ਰ ਨਹੀਂ ਨਾ ਆਉਂਦਾ, ਪਰ ਇਹ ਗੌਸਲ ਆਜ਼ਮ ਦੀਆਂ ਗਾਈ ਨੇ, ਇਹਨਾਂ ਦਾ ਮੁਕਾਮ ਜ਼ਿਆਦਾ। ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ, ਕੁੱਲ ਪੀਰਾਂ ਦੇ ਪੀਰ, ਇਹ ਜਿਸ ਮਹਿਫਲ ਕਰਦੇ ਹਨ ਅਤੇ ਕਿਤਨੇ ਵਲੀ ਇਹਨਾਂ ਦੀ ਜਮਾਤ 'ਚ ਬੈਠੇ ਹੁੰਦੇ ਹਨ, ਤਕਰੀਰ ਸੁਣਦੇ ਹਨ। ਇੱਕ ਮਜਜ਼ੂਬ ਆਇਆ, ਜਾਂ ਵਲੀ ਸਮਝ ਲਓ, ਮਜਜ਼ੂਬ ਵੀ ਵਲੀ ਹੁੰਦਾ, ਬਾਹੋਸ਼ ਦਾ ਰੁਤਬਾ ਜ਼ਿਆਦਾ ਹੁੰਦਾ। ਉਹ ਸ਼ੇਰ 'ਤੇ ਆਇਆ, ਜੰਗਲ 'ਚੋਂ ਸ਼ੇਰ ਨੂੰ ਪਕੜਿਓ, ਸ਼ੇਰ ਦੇ ਉੱਤੇ ਬਹਿ ਗਿਆ। ਜਿਸੇ ਗੌਸ ਪਾਕ ਦੇ ਹਦੂਦ ਆਈ ਨਾ, ਅਦਬ ਤੋਂ ਉੱਤਰ ਗਿਆ, ਅੱਗੋਂ ਮੈਂ ਟੁਰ ਕੇ ਜਾਂਦਾ, ਬੇਅਦਬੀ। ਲੇਕਿਨ ਉੱਥੇ ਛੱਡਣ ਲੱਗੇ ਨਾ, ਸ਼ੇਰ ਨੂੰ ਇਹ ਗੱਲ ਆਖੀ ਵੀ ਉਹ ਗੌਸ ਪਾਕ ਦੀ ਗਾਂ ਆਈ, ਉਹਦੇ 'ਤੇ ਹਮਲਾ ਨਾ ਕਰੇ। ਚਲਾ ਗਿਆ, ਤਕਰੀਰ ਸੁਣੀ ਉਸ, ਜਦੋਂ ਤਕਰੀਰ ਸੁਣ ਕੇ ਆਇਆ, ਉੱਥੇ ਸ਼ੇਰ ਹੀ ਕੋਈ ਨਹੀਂ, ਅਤੇ ਸੀਨੇ 'ਚੋਂ ਉਹ ਮਕਾਮ ਜਾਂਦਾ ਰਿਹਾ। ਬੜਾ ਪਰੇਸ਼ਾਨ ਹੋਇਆ, ਜਾ ਕੇ ਆਉਂਦਾ ਹਜ਼ਰਤ ਨੂੰ, ਹਜ਼ੂਰ ਮੈਂ ਤਾਂ ਇੱਥੋਂ ਫੈਦ ਲਵਣ ਆਇਆ, ਅਤੇ ਮੇਰਾ ਤਾਂ ਅਗਲਾ ਵੀ ਜਾਂਦਾ ਰਿਹਾ, ਸ਼ੇਰ ਮੇਰਾ ਬੜਾ ਵਫ਼ਾਦਾਰ ਆ, ਉਹ ਵੀ ਕਿਤੇ ਨੱਸ ਗਿਆ। ਗੌਸ ਪਾਕ ਨੇ ਫਰਮਾਇਆ, ਕੋਈ ਬੇਅਦਬੀ ਕਰ ਬੈਠਾ ਇੱਥੇ। ਉਸਦਾ ਕਹਿ ਜੀ, ਮੈਂ ਆਪਣੇ ਨੂੰ ਤਾਂ ਕੋਈ ਨਹੀਂ ਕੀਤੀ ਬੇਅਦਬੀ, ਮੈਂ ਪਿੱਛੋਂ ਸ਼ੇਰ 'ਤੇ ਚੜ ਕੇ ਆਇਆ, ਅਤੇ ਜਿਸ ਮੈਂ ਹਦੂਦ ਨੂੰ ਵੜਿਆ, ਮੈਂ ਸ਼ੇਰ ਤੋਂ ਉੱਤਰ ਗਿਆ, ਫਿਰ ਅੱਗੋਂ ਤੁਹਾਡੀ ਗਾਂ ਚਰਦੀ ਪਈ ਹੈ। ਮੈਂ ਸ਼ੇਰ ਨੂੰ ਇਹ ਵੀ ਆਖਿਆ, ਇਹ ਗੌਸ ਪਾਕ ਦੀ ਗਾਂ ਹੈ, ਇਹਦੇ 'ਤੇ ਹਮਲਾ ਨਾ ਕਰੇ। ਆਪ ਨੇ ਫਰਮਾਇਆ, ਇਹੋ ਤਾਂ ਬੇਅਦਬੀ, ਤੂੰ ਕਿ ਮੇਰੀ ਗਾਂ ਨੂੰ ਕਮਜ਼ੋਰ ਸਮਝਿਆ, ਇਹ ਬੇਅਦਬੀ ਹੈ, ਜਾਂ ਮੇਰੀ ਗਾਂ ਨੂੰ ਆਖ ਤੇਰਾ ਸ਼ੇਰ ਦੇ। ਉਸ ਗਾਂ ਨੂੰ ਆਖਿਆ ਸ਼ੇਰ ਦੇ, ਉਸ ਉਗਲ ਦਿੱਤਾ। ਅਸੀਂ ਭਾਵੇਂ ਗਾਈਆਂ ਹੈ ਨਾ, ਹਾਂ ਸੱਜਣ ਸਾਈਂ ਦੀ, ਸ਼ੇਰ ਵੀ ਨਹੀਂ ਵੇਖ ਸਕਦਾ ਇਹਦੇ ਨੂੰ। ਉਂਝ ਅੱਲਾ ਕਰੇ ਖੁਦਾਵੰਦ ਕਰੀਮ ਸਾਡੀਆਂ ਖਾਮੀਆਂ ਦੂਰ ਕਰਦਾ ਜਾਵੇ, ਅਸੀਂ ਪੱਕੇ ਗੁਲਾਮ ਬਣਦੇ ਜਾਵੇ। ਜੋ ਵੀ ਮਸਲਾ ਸ਼ਰੀਅਤ ਦਾ ਸੁਣੋ, ਉਹਦੇ 'ਤੇ ਅਮਲ ਦੀ ਕੋਸ਼ਿਸ਼ ਕਰੋ। ਜਿੱਥੇ ਰਹਿੰਦੇ ਹੋ, ਲੋਕ ਆਖਣ ਵੀ ਸੱਜਣ ਸਾਈਂ ਦਾ ਫਕੀਰ ਹੈ ਸਾਹਿਬ।
ਕਿੱਦਾਂ ਤਕਰੀਰ ਨੂੰ ਤਾਂ ਮੈਂ ਜਾਂਦਾ ਹੀ ਰਹਿੰਦਾ, ਇੰਝ ਨਾ ਕੋਈ ਆਖੇ ਜੀ ਇੱਕ ਤਾਂ ਤੁਹਾਡਾ ਮੁਰੀਦ ਇੱਥੇ ਉਸ ਫਲਾਣੇ ਦਾ ਪੈਸੇ ਦੇਣੇ ਨੇ ਤਾਂ ਉਹ ਦਿੰਦਾ ਨਹੀਂ ਪਿਆ, ਫਲਾਣੇ ਗਵਾਂਢੀਆਂ ਨਾਲ ਜ਼ੁਲਮ ਕਰਦਾ, ਫਲਾਣੇ 'ਤੇ ਜੂਠਾ ਕੇਸ ਕੀਤਾ ਹੈ, ਇਹੋ ਜਿਹਾ ਕੰਮ ਨਾ ਹੋਵੇ। ਆਪਸ ਅੰਦਰ ਵੀ ਝਗੜਾ ਹੋ ਜਾਵੇ ਤਾਂ ਆਪ ਚਿਤਾ ਕੀਤਾ ਕਰੋ। ਇੱਥੇ ਕੋਈ ਕੇਸ ਹੋਇਆ, ਇੱਕ ਥਾਣੇ ਫਲੋਰੇ ਹੋਇਆ, ਇੱਕ ਇੱਥੇ ਹੋਇਆ, ਉਹ ਪੁਲਿਸ ਵਾਲਿਆਂ ਆਖਿਆ ਜਾਓ ਉੱਥੇ ਪੀਰ ਸਾਹਿਬ ਕੋਲੋਂ ਕਰਾ ਲਓ। ਉਹਨਾਂ ਨੂੰ ਇਹ ਯਕੀਨ ਹੋ ਗਿਆ ਉਸੇ ਵੀ ਉਹ ਸਹੀ ਕਰਨਗੇ। ਹੁਣ ਮੈਂ ਤਾਂ ਬੰਦਿਆਂ ਨੂੰ ਸਮਝ ਨਹੀਂ ਸਕਦਾ ਵੀ ਇਹ ਕੀ ਹੋ ਜੇ ਹੈਣ ਕਿਵੇਂ ਦੀ ਗੱਲ ਹੈ। ਜੇ ਫਕੀਰਾਂ ਦੀ ਸੁਲਾਹ ਕਰਨੀ ਪਵੇ ਤਾਂ ਇਹਨਾਂ ਦਾ ਨਹੀਂ ਪਤਾ ਲੱਗਦਾ, ਇਹ ਵੀ ਗੱਲ ਰੱਖ ਕੇ ਕਰਦੇ ਨੇ। ਪੀਰ ਸਮਝੋਗੇ ਤਾਂ ਫਾਇਦਾ ਹੋਵੇਗਾ ਨਾ, ਜੇ ਪੀਰ ਨਹੀਂ ਸਮਝੋਗੇ ਫਿਰ ਤਾਂ ਆਮ ਬੰਦਾ ਹੀ ਸਮਝਿਆ ਨਾ, ਆਮ ਬੰਦੇ ਕੋਲ ਮੁੜ ਕੇ ਫਾਇਦਾ ਹੋਵੇਗਾ। ਆਪਣੇ ਪੀਰ ਨੂੰ ਪੀਰ ਸਮਝੋ, ਜੋ ਉਹ ਆਖੇ ਉਹਨੂੰ ਹਕੀਕਤ ਸਮਝੋ। ਜਿਵੇਂ ਤੇਰਾ ਅਕੀਦਾ ਸਹੀ ਮਜ਼ਬੂਤ ਹੋਵੇਗਾ ਉਤਨਾ ਫਾਇਦਾ ਤੈਨੂੰ ਜ਼ਿਆਦਾ ਹੋਵੇ। ਮੈਂ ਕਦੋਂ ਤੁਹਾਨੂੰ ਆਉਣਾ, ਮੈਂ ਪੀਰ, ਮੈਨੂੰ ਇਹ ਹੈ ਯਕੀਨ ਕਿ ਮੈਂ ਤੁਹਾਨੂੰ ਪੀਰਾਂ ਦੇ ਲੜ ਲਾ ਛੱਡਿਆ। ਇਹ ਸਦਕੇ ਨਾਲ ਮੇਰਾ ਵੀ ਆਸਰਾ ਬਣ ਗਿਆ ਸੀ, ਤੁਸੀਂ ਅੱਛੇ ਕੰਮ ਕਰੋਗੇ, ਅੱਛੇ ਮਕਾਮ 'ਤੇ ਚਲੇ ਹੋਏ। ਮੇਰਾ ਪੀਰ ਸੋਹਣਾ ਸਾਹਿਬ ਰਹਿਮਤੁੱਲ੍ਹਾ ਫਰਮਾਉਂਦੇ ਹਨ, ਫਕੀਰੋ ਮੈਂ ਤੁਹਾਨੂੰ ਉਸ ਚਸ਼ਮੇ ਦੀ ਰਾਹ ਦਾ ਛੱਡੀਏ ਜਿੱਥੇ ਮੈਂ ਤਾਂ ਅਜੇ ਨਹੀਂ ਅੱਪੜਿਆ, ਹੋ ਸਕਦਾ ਤੁਹਾਡੇ ਵਿੱਚੋਂ ਕੋਈ ਆਲੀ ਹਿੰਮਤ ਅੱਪੜ ਜਾਵੇ। ਇੰਝੀ ਦੋਸਤੋ ਕੋਈ ਪਤਾ ਨਹੀਂ ਹੁੰਦਾ, ਕਈ ਗੋੜੀਆਂ ਬੜੀਆਂ ਅੜ ਕੇ ਚੱਲਦੀਆਂ ਨੇ, ਲੇਕਿਨ ਜਿਸ ਚੱਲਦੀਆਂ ਨੇ ਫਿਰ ਅੱਗੇ ਨਿਕਲ ਜਾਂਦੀਆਂ। ਕਈ ਲਾਰੀਆਂ ਅੱਡੇ 'ਚੋਂ ਬਾਅਦ 'ਚ ਨਿਕਲਦੀਆਂ ਨੇ ਫਿਰ ਉਹ ਅੱਗੇ ਨਿਕਲ ਜਾਂਦੀਆਂ। ਇਸ ਤਰ੍ਹਾਂ ਕੋਸ਼ਿਸ਼ ਕਰੋ ਕਿ ਮੈਂ ਇਹ ਮਕਾਮ ਜਲਦੀ ਹਾਸਲ ਕਰਨਾ, ਇਹ ਪੀਰ ਦੀ ਮੁਹੱਬਤ ਨਾਲ ਹੋਵੇਗਾ, ਗੁਨਾਹ ਛੱਡਣ ਨਾਲ ਹੋਵੇਗਾ। ਗੁਨਾਹ ਇੰਝ ਛੁੱਟਦੇ ਨੇ ਜੇ ਉਹਨਾਂ ਕੋਲ ਭਾਵੇਂ ਜਿੰਨਾ ਗੁਨਾਹ ਛੱਡੇ ਹੋਏ ਨੇ। ਐਮ ਏ ਕੀਤਿਆਂ ਨਹੀਂ ਛੁੱਟਦੇ, ਦੌਰਾ ਹਦੀਸ ਕੀਤਿਆਂ ਨਹੀਂ ਛੁੱਟਦੇ, ਉਹਨਾਂ ਬੰਦਿਆਂ ਕੋਲ ਬੈਠੇ ਕਰੋ ਜਿੰਨਾ ਗੁਨਾਹ ਛੱਡੇ ਹੋਏ ਨੇ। ਆਪਣੇ ਪੀਰ ਬਾਈਆਂ ਦੀ ਸੋਹਬਤ ਕੀਤੀ, ਇਹਨਾਂ ਦੇ ਨਾਲ ਮੁਹੱਬਤ ਕੀਤੀ, ਮਨਕਵਤਾਂ ਪੜ੍ਹੀਆਂ, ਮੁਰਾਕਬਾ ਕੀਤਾ, ਇਨਸ਼ਾਅੱਲਾ ਤਾਲਾ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਅਤੇ ਇਹ ਗੁਨਾਹ ਛੁੱਟਦੇ ਜਾਣਗੇ। ਉਂਝ ਇਹ ਨਹੀਂ ਛੁੱਟਦੇ ਹਨ, ਤਹਜਦ ਪੜ੍ਹ ਲੈਣੀ ਸੌਖਾ ਕੰਮ ਹੈ, ਹਜ ਕਰ ਲੈਣਾ ਸੌਖਾ ਕੰਮ ਹੈ, ਦਾੜੀ ਕਰ ਰੱਖ ਲੈਣੀ ਸੌਖਾ ਕੰਮ ਹੈ, ਗੁਨਾਹ ਛੱਡਣਾ ਔਖਾ ਕੰਮ ਹੈ। ਇਮਾਮ ਗਜ਼ਾਲੀ ਰਹਿਮਤੁੱਲ੍ਹਾ ਫਰਮਾਇਆ, ਯਾ ਅੱਲਾ ਮੈਂ ਤਹਜਤਾਂ ਪੜ੍ਹੀਆਂ, ਮੈਂ ਦੌਰਾ ਹਦੀਸ ਕੀਤਾ, ਮੈਂ ਪੈਦਲ ਹਜ ਕੀਤੇ, ਵੱਡਾ ਕੰਮ ਮੈਂ ਇਹ ਕੀਤਾ। ਇਮਾਮ ਗਜ਼ਾਲੀ ਫਰਮਾਇਆ, ਵੱਡਾ ਕੰਮ ਮੈਂ ਇਹ ਕੀਤਾ ਕਿ ਮੈਂ ਗੁਨਾਹ ਕੋ ਨਹੀਂ ਕੀਤਾ। ਆਹੋ ਅੱਲਾ ਨੇ ਕੀ ਜਵਾਬ ਦਿੱਤਾ, ਗਜ਼ਾਲੀ ਜੇ ਨਮਾਜ਼ ਨਾ ਪੜ੍ਹਿਆ ਕਬਰ ਤੈਨੂੰ ਅਜ਼ਾਬ ਕਰਿਆ ਹੈ, ਗੁਨਾਹ ਕਰਿਆ ਉੱਥੇ ਤੈਨੂੰ ਮੈਂ ਲਟਕਾਇਆ ਹੋਇਆ। ਮੈਂ ਤਾਂ ਪੁੱਛਿਆ ਮੇਰੇ ਵਾਸਤੇ ਕੀ ਕੀਤਾ, ਤੁਸੀਂ ਵੀ ਸੋਚੋ। ਅੱਲਾ ਤਾਲਾ ਪੁੱਛਦੇ ਪਏ ਨੇ, ਹੈ ਬੰਦਾ ਮੇਰਾ ਕੋਈ ਹੱਕ ਨਹੀਂ ਤੇਰੇ 'ਤੇ, ਬੱਚਿਆਂ ਵਾਸਤੇ ਸਾਰਾ ਦਿਨ ਦੁਕਾਨ 'ਤੇ ਬੈਠਾ ਰਹਿੰਦਾ, ਦੋਸਤਾਂ ਵਾਸਤੇ ਕੁਰਬਾਨੀਆਂ ਦੇ ਛੱਡਣਾ, ਬੀਵੀ ਵਾਸਤੇ ਗੁਨਾਹ ਕਰਦਾ ਰਹਿੰਦਾ, ਰਿਸ਼ਵਤ ਲੈਂਦਾ ਰਹਿੰਦਾ, ਬੀਵੀ ਦਾ ਵੀ ਹੱਕ ਹੈ ਤੇਰੇ 'ਤੇ, ਔਲਾਦ ਦਾ ਵੀ ਹੱਕ ਹੈ ਤੇਰੇ 'ਤੇ, ਦੋਸਤਾਂ ਦਾ ਵੀ ਹੱਕ ਹੈ, ਮੇਰਾ ਹੱਕ ਤੇਰੇ 'ਤੇ ਕੋਈ ਨਹੀਂ। ਜਦੋਂ ਸਰਦੀਆਂ ਆਉਂਦੀਆਂ ਨੇ ਤਾਂ ਜ਼ਮੀਨ ਦੇ ਹੇਠ ਪਾਣੀ ਨੂੰ ਗਰਮ ਕੌਣ ਕਰਦਾ, ਜਦੋਂ ਗਰਮੀਆਂ ਆਉਂਦੀਆਂ ਨੇ ਤਾਂ ਜ਼ਮੀਨ ਦੇ ਹੇਠ ਪਾਣੀ ਨੂੰ ਠੰਡਾ ਕੌਣ ਕਰਦਾ, ਗੰਨੇ ਵਿੱਚ ਮਿੱਠਾ ਕੌਣ ਪਾਉਂਦਾ, ਹਰ ਫਰੂਟ ਦਾ ਜ਼ਾਇਕਾ ਵੱਖਰਾ ਵੱਖਰਾ ਕੌਣ ਬਣਾਉਂਦਾ।
ਕਰ ਖੌਫ ਕਾਲੀ ਗੋਰ ਦਾ ਮੁਨਕਰ ਨਕੀਰ ਦੇ ਜ਼ੋਰ ਦਾ। ਉਸ ਵਕਤ ਨੂੰ ਯਾਦ ਕਰੋ ਦੋਸਤੋ, ਜਿਹੜੇ ਮਰ ਗਏ ਹੋਏ ਨੇ ਉਹਨਾਂ ਦੀ ਕਬਰ 'ਤੇ ਗਏ ਕਰੋ, ਦੁਆ ਮੰਗੀ ਕਰੋ ਉਹਨਾਂ ਕੋਲ। ਜੇ ਉਦੋਂ ਪਿੱਛੇ ਦਾੜੀ ਰੱਖੀ ਗਈ ਅਤੇ ਉਹਦੀ ਕਬਰ 'ਤੇ ਜਾ ਕੇ ਦਾੜੀ ਦਾ ਵਾਸਤਾ ਪਾ ਕੇ ਅੱਲਾ ਕੋਲੋਂ ਦੀ ਬਖਸ਼ਿਸ਼ ਮੰਗ, ਦਾੜੀ ਨੂੰ ਪਕੜ ਕੇ ਦਾੜੀ ਦਾ ਵਾਸਤਾ ਪਾ ਕੇ ਆਪਣੀ ਮਾਂ ਦੀ ਬਖਸ਼ਿਸ਼ ਮੰਗ। ਯਾ ਅੱਲਾ ਉਹ ਮੇਰੇ ਨਾਲ ਪਿਆਰ ਕਰਦੇ ਹੁੰਦੇ ਹਨ, ਯਾ ਅੱਲਾ ਮੈਨੂੰ ਉਹਨਾਂ ਪਾਲਿਆ, ਉਹਨਾਂ ਦੀ ਬਖਸ਼ਿਸ਼ ਫਰਮਾ ਦੇ, ਉਹਨਾਂ ਦੇ ਗੁਨਾਹ ਮਾਫ ਕਰ। ਸਾਰਾ ਜ਼ਿੰਦਗੀ ਤੈਨੂੰ ਸਕੂਨ ਰਵੇਗਾ, ਮਾਂ ਬਾਪ ਨੂੰ ਪੜ੍ਹ ਕੇ ਬਖਸ਼ਦਾ ਰਿਹਾ ਕਰ, ਕੋਈ ਖਤਮ ਦਿਵਾ ਛੱਡਿਆ ਕਰ ਉਹਨਾਂ, ਆਪਣੀ ਔਲਾਦ ਨੂੰ ਇਸੇ ਪਾਸੇ ਲਾ। ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਨਮਾਜ਼ ਤੋਂ ਪੜ੍ਹਦਾ ਕੋਈ ਨਹੀਂ, ਡਾਕਟਰੀ ਕੰਮ ਆਵੇਗੀ ਕਬਰ, ਇੰਜੀਨੀਅਰੀ ਕੰਮ ਆਵੇਗੀ ਕਬਰ, ਜੋ ਵੀ ਤੂੰ ਗੁਰ ਸਿੱਖਿਆ ਹੈ ਉਹ ਕਬਰ 'ਚ ਕੰਮ ਨਹੀਂ ਆਉਣਾ। ਕੁਰਾਨ ਪੜ੍ਹੋ, ਨਮਾਜ਼ ਪੜ੍ਹੋ, ਜਿਹੜੇ ਫਕੀਰ ਕੁਰਾਨ ਪੜ੍ਹੇ ਹੋਏ ਖੋਲਿਆ ਕਰੋ, ਭਾਵੇਂ ਥੋੜ੍ਹਾ ਪੜ੍ਹਿਆ ਕਰੋ। ਜਿਹੜਾ ਮਸਲਾ ਮੇਰੇ ਮੁਰਸ਼ਦ ਕਰੀਮ ਦੱਸਦੇ ਨੇ, ਉਹ ਵੇਖੋ ਸਾਡੇ ਸਾਰੇ ਸਾਡੇ ਵਾਸਤੇ ਦੱਸ। ਆ ਫਰਮਾਉਂਦੇ ਨੇ ਹੈਲਮੈਟ ਪਹਿਨਿਆ ਕਰੋ, ਸਾਡਾ ਕਿਤਨਾ ਫਿਕਰ ਹੈ ਉਹਨਾਂ ਨੂੰ। ਬੱਚਿਆਂ ਨੂੰ ਖੰਜਰ ਨਹੀਂ ਦਿਓ, ਪਿਸਟਲ ਨਹੀਂ ਦਿਓ, ਉਹਨਾਂ ਦੇ ਹੱਥ ਵਿੱਚ ਕਲਮ ਕਿਤਾਬ ਪਕੜਾ ਔਰ ਕਿਤਾਬ ਦੀ ਤਾਰੀਫ ਕਰੋ, ਕਲਮ ਦੀ ਤਾਰੀਫ ਕਰੋ। ਜਿਹੜਾ ਮਜ਼ਦੂਰੀ ਕਰਕੇ ਆਉਂਦਾ ਹੈ, ਪੈਸੇ ਜ਼ਿਆਦਾ ਲੈ ਕੇ ਆਉਂਦਾ ਹੈ, ਤਨਖਾਹ ਆਉਂਦੀ ਥੋੜ੍ਹੀ ਹੈ, ਉਹਨੂੰ ਪੁੱਛੋ ਤਾਂ ਸਹੀ ਹੈ ਕਿੱਥੋਂ ਆਏਗਾ। ਉਹਨੂੰ ਪਤਾ ਹੋਵੇ ਕਿ ਮੇਰਾ ਬਾਪ ਰਾਜ਼ੀ ਨਹੀਂ ਹੋਇਆ ਇਸ ਗੱਲ 'ਤੇ ਵੀ ਹਰਾਮ ਦੇ ਪੈਸੇ ਜਿਤਨੇ ਹੈਂਡ ਉਤਨੇ ਲਿਆ ਕੇ ਦੇ। ਮੇਰਾ ਇੱਕ ਉਸਤਾਦ ਹੁੰਦਾ, ਉਹ ਗੱਲਾਂ ਸੁਣਦਾ ਹੁੰਦਾ, ਆਂਦਾ ਮਾਂ ਜਿਹੜੀ ਤਨਖਾਹ ਹੁੰਦੀ ਹੈ ਨਾ, ਜਾ ਕੇ ਮਾਂ ਦੀ ਤਲੀ 'ਤੇ ਰੱਖਣਾ। ਫਿਰ ਮੈਂ ਸਿਗਰਟਾਂ ਕਰਨ ਪੈਸੇ ਮਾਂ ਕੋਲੋਂ ਮੰਗ ਕੇ ਲੈਂਦਾ ਅਤੇ ਮੈਨੂੰ ਮਜ਼ਾ ਆਉਂਦਾ ਹੈ। ਉਹ ਵੇਲਾ ਵੀ ਆ ਨਾ ਜਦੋਂ ਮੈਂ ਮਾਂ ਕੋਲੋਂ ਪੈਸਾ ਮੰਗਦਾ ਹਾਂ। ਤੁਸੀਂ ਮੰਗਦੇ ਹੋ ਸਾਨੂੰ, ਮਾਂ ਪਿਓ ਕੋਲੋਂ ਹੀ ਮੰਗਦੇ ਹੋ। ਹੁਣ ਜੋ ਦੁਨੀਆ ਤੋਂ ਨਹੀਂ ਰਹੇ ਤਾਂ ਉਹਨਾਂ ਦੇ ਹਿੱਸੇ ਦਾ ਕੋਈ ਸ਼ਾਇਦ ਕਿਸਮ ਦੇ 'ਚ। ਅੱਗੋਂ ਰੋਜ਼ੇ ਆਉਂਦੇ ਪਏ ਨੇ, ਫੁੱਲ ਤਿਆਰੀ ਕਰੋ, ਮੈਂ ਰੋਜ਼ੇ ਰੱਖਣੇ। ਕਿਵੇਂ ਰੋਜ਼ਾ ਰੱਖਣਾ ਭਲਾ? ਪਾਣੀ ਦਾ, ਰੋਟੀ ਦਾ, ਇਹ ਤਾਂ ਹਲਾਲ ਨੇ। ਜਿਹੜੀਆਂ ਅੱਜ ਵੀ ਚੀਜ਼ਾਂ ਮਨ੍ਹਾ ਨੇ, ਅੱਜ ਵੀ ਨਹੀਂ ਕਰ ਸਕਦਾ ਤੂੰ, ਰੋਜ਼ਿਆਂ 'ਚ ਕੀ ਛੱਡਿਆ? ਰੋਟੀ, ਪਾਣੀ, ਝੂਠ ਅੱਜ ਜਾਇਜ਼ ਹੈ, ਹੁੱਕਾ ਸਿਗਰਟ ਅੱਜ ਜਾਇਜ਼ ਹੈ, ਕਿਸੇ ਦਾ ਹੱਕ ਖਾਣਾ ਜਾਇਜ਼ ਹੈ, ਮਹਿੰਗਾਈ ਅੱਜ ਜਾਇਜ਼ ਹੈ। ਜਿਹੜੇ ਚੰਗੇ ਕੰਮ ਆ ਉਹ ਤਾਂ ਤੂੰ ਛੱਡ ਦਿੱਤੇ, ਬੈੜੇ ਤੂੰ ਛੱਡੇ ਕੋਈ ਨਾ। ਅੱਜ ਮੇਰਾ ਦਸਵਾਂ ਰੋਜ਼ਾ ਹੋ ਗਿਆ, ਅੱਜ ਮੇਰਾ ਗਿਆਰਵਾਂ ਰੋਜ਼ਾ ਹੋ ਗਿਆ, ਬੈੜੇ ਕੰਮ ਛੱਡ। ਅਕਲ ਦੀ ਗੱਲ ਵੇਖੋ ਵੀ ਤੂੰ ਅਗਰ ਟੁੱਬੀ ਲਾ ਕੇ ਪਾਣੀ ਪੀਣਾ ਚਾਹਵੇਂ ਤਾਂ ਤੂੰ ਪੀ ਸਕਦਾ, ਨਹੀਂ ਪੀਂਦਾ ਆਉਂਦਾ ਅੱਲਾ ਵੇਖਦਾ ਪਿਆ, ਵਾਕਿਆ ਵਹਿੰਦਾ ਨਾ, ਭਾਵੇਂ ਗੋਤਾ ਲਾ ਕੇ ਵੀ ਪਾਣੀ ਪੀਓ ਉਹ ਵਹਿੰਦਾ, ਨਹੀਂ ਪੀਂਦਾ। ਅਤੇ ਦੁੱਧ 'ਚ ਪਾਣੀ ਪਾਉਂਦਾ ਉਸ ਖੁਦਾ ਨਹੀਂ ਵੇਖਦਾ, ਜਦੋਂ ਰਿਸ਼ਵਤ ਲੈਂਦਾ
ਜਦੋਂ ਕਿਸੇ ਨੂੰ ਧੋਖਾ ਦਿੰਦਾ ਹੈ ਮੂੰਹ 'ਚ ਰੋਜ਼ਾ ਵੀ। ਉਹ ਫਕੀਰ ਅੱਜ ਕੋਈ ਨਹੀਂ ਆਇਆ ਆ, ਉਹ ਆਉਂਦਾ ਜੀ ਮੈਂ ਕੋਈ ਸਾਈਨ ਕਰਾਉਣੇ ਆ, ਅਤੇ ਮੈਂ ਦਫ਼ਤਰ 'ਚ ਗਿਆ ਅਤੇ ਦਾੜੀ ਵੀ ਹੁੰਦੀ ਵੱਡੀ ਵੱਡੀ ਅਤੇ ਸਾਈਨ ਕਰਨੇ, ਮੈਨੂੰ ਆਉਂਦਾ ਮੌਲਵੀ ਪਾਈਆ ਖਜੂਰਾਂ ਉੱਥੋਂ ਫੜ ਲਿਆ, ਹੁਣ ਰੋਜ਼ਾ ਹੀ ਖੋਲ੍ਹਣਾ ਹੁਣ। ਕੁਦਰਤੀ ਉਸ ਪਾਈਆ ਕਿ ਮੰਗਿਆ ਅਤੇ ਉਤਨੇ ਕਿ ਮੇਰੇ ਕੋਲ ਪੈਸੇ ਆਣ, ਉਹ ਪਾਈ ਉਹਨੂੰ ਕੀ ਕਰੂਗਾ, ਰੋਜ਼ੇ ਕਣ ਖਜੂਰਾਂ ਹੀ ਰਹੀ ਹੋਣਾ, ਉਹ ਰੋਜ਼ਾ ਹੋ ਗਿਆ। ਇਸੇ ਤਰ੍ਹਾਂ ਨਾ ਕੀਤਾ ਕਰੋ, ਰੋਜ਼ਾ ਸਹੀ ਮਾਨਿਆਂ ਵਿੱਚ ਰੱਖੋ, ਰੋਜ਼ਾ ਅੱਖ ਦਾ ਵੀ ਰੋਜ਼ਾ ਹੋਵੇ, ਹੱਥ ਦਾ ਵੀ ਰੋਜ਼ਾ ਹੋਵੇ, ਪੈਰਾਂ ਦਾ ਵੀ ਰੋਜ਼ਾ ਹੋਵੇ, ਤੇਰੇ ਦਿਲ ਦਾ ਵੀ ਰੋਜ਼ਾ ਹੋਵੇ, ਖਿਆਲ ਹੀ ਕਿਸੇ ਪਾਸੇ ਨਾ ਜਾਵੇ ਨਾ ਵੀ ਮੇਰਾ ਰੋਜ਼ਾ। ਅੱਜ ਤੂੰ ਮਸ਼ਾ ਕਰਨੀ ਸ਼ੁਰੂ ਕਰ ਦੇ ਦਾਵੇਂ ਰੋਜ਼ੇ, ਤੈਨੂੰ ਪਤਾ ਲੱਗ ਜਾਸੀ ਕਿ ਰੋਜ਼ਾ ਹੀ ਦਾ ਨਾਮ ਆ। ਹੁਣ ਕਿਸੇ ਦੇ ਗਿਣ ਲਵੀਂ ਵੀ ਸਾਰਾ ਦਿਨ ਵਿੱਚ ਕਿਤਨਾ ਖਾਂਦਾ, ਅਤੇ ਰੋਜ਼ਾ ਰੱਖਣ ਲੱਗਿਆਂ ਤੂੰ ਉਤਨਾ ਖਾ ਛੱਡਣਾ। ਅਜੇ ਇਫਤਾਰ ਕਰਨਾ ਬਕਾਇਆ, ਉਹ ਫਾਇਦਾ ਵੀ ਤੈਨੂੰ ਨਹੀਂ ਹੋਣਾ ਜਿਹੜਾ ਡਾਕਟਰੀ ਰਿਆਜ਼ ਨਾ ਹੁੰਦਾ। ਇਤਨਾ ਖਾਧੀ ਰੱਖਦਾ ਖਾਧੀ ਰੱਖਦਾ ਕਿ ਯਾਰ ਸਾਰਾ ਦਿਨ ਗਰਮੀ ਦਾ ਮੌਸਮ ਹੈ, ਸਾਰਾ ਦਿਨ ਖੱਟੇ ਹੀ ਡਕਾਰ ਆਉਂਦੇ ਹਨ, ਉਹ ਡਾਕਟਰੀ ਫਾਇਦਾ ਵੀ ਨਹੀਂ ਹੁੰਦਾ। ਸਾਲ ਪਿੱਛੋਂ ਸਹੀ ਰੋਜ਼ੇ ਰੱਖ ਲਵੇ ਨਾ ਤਾਂ ਤੇਰਾ ਮੇਦਾ ਖਰਾਬ ਹੋਵੇ ਹੀ ਨਾ। ਜਿਹਨਾਂ ਕੋਲ ਹੁੰਦੇ ਹੀ ਕੋਈ ਨਹੀਂ ਖੋਜਾਂ, ਉਹਨਾਂ ਦਾ ਤਾਂ ਅੱਗੇ ਪਿੱਛੇ ਵੀ ਰੋਜ਼ਾ ਹੁੰਦਾ। ਤੂੰ ਤਾਂ ਸ਼ੌਕ ਨਾਲ ਰੱਖਣਾ ਹੈ ਨਾ ਅਤੇ ਫਿਰ ਰੋਜ਼ਾ ਰੱਖ ਨਾ। ਇੰਝ ਤਾਂ ਨਹੀਂ ਵੀ ਤੂੰ ਇਹ ਯਾਰ ਬਾਂਗ ਆਉਣ ਵਾਲੀ ਹੋਰ ਥੋੜ੍ਹਾ ਜਿਹਾ ਖਾ ਲਊ। ਬੜੇ ਜਮਾਤ ਰਮਣ ਲੱਗ ਪਈ ਫਜਰ ਦੀ, ਰੋਜ਼ਾ ਰੱਖ ਕੇ ਪੇਟ ਭਰ ਕੇ ਸੌਂ ਗਿਆ, ਜਮਾਤ ਨਮਾਜ਼ ਕਜ਼ਾ। ਰੋਜ਼ਿਆਂ 'ਚ ਕਮਾਈ ਕਰਨੀ ਹੈ ਜਾਂ ਅਗਲਾ ਵੀ ਨੁਕਸਾਨ ਕਰਨਾ? ਕਮਾਈ ਕਰੋ, ਆਪਣੀ ਬਿਰਾਦਰੀ 'ਚ ਵੇਖੋ ਗਰੀਬ ਬੰਦਾ ਹੈ, ਉਹਨੂੰ ਈਦ ਦੇ ਕੱਪੜੇ ਬਣਾ ਕੇ ਦੇ ਛੱਡੀ ਤਾਂ ਕਿ ਉਹ ਸਿਵਾ ਲਵੇ। ਫਿਤਰਾਨਾ ਪਹਿਲੇ ਰੋਜ਼ੇ ਤੋਂ ਲੈ ਕੇ 10ਵੇਂ ਤੱਕ ਜ਼ਰੂਰ ਅਦਾ ਕਰ ਛੱਡੋ। ਈਦ ਨੂੰ ਯਾਰ ਕੱਪੜਾ ਉਹਨੂੰ ਕਾਂ ਦੇਣਾ, ਜੇ ਮਿਲ ਗਿਆ ਕੱਪੜਾ ਤਾਂ ਉਹਨੂੰ ਸੀਂ ਕੇ ਕਾਂ ਦੇਣਾ? ਇਹ ਵੀ ਨਹੀਂ ਖਿਆਲ ਆਉਂਦਾ ਸਾਨੂੰ, ਜਿਹਨੂੰ ਦੇਣਾ ਹੈ ਇਰਾਦਾ ਤਾਂ ਹੈ ਨਾ, ਉਹਨੂੰ ਦੇ ਛੱਡੋ, ਕਿਉਂ ਨਹੀਂ ਤੇਰਾ ਦਿਲ ਕਰਦਾ? ਉਹ ਤੇਰਾ ਇਹਸਾਨ ਵੀ ਕੋਈ ਨਹੀਂ, ਉਹਦਾ ਹੱਕ ਹੈ ਗਰੀਬ ਦਾ। ਜਿਸ ਰੋਜ਼ਾ ਖੋਲ੍ਹੋ ਸਾਰੇ ਮੁਸਲਮਾਨਾਂ ਵਾਸਤੇ ਦੁਆ ਕਰੋ। ਮੇਰੇ ਆਕਾ ਨੇ ਫਰਮਾਇਆ ਜਿਸ ਵਕਤ ਬੰਦਾ ਰੋਜ਼ਾ ਖੋਲ੍ਹਦਾ ਹੈ ਨਾ ਤਾਂ ਉਹਦੀ ਦੁਆ ਕਬੂਲ ਹੁੰਦੀ। ਰੋਜ਼ਾ ਖੋਲ੍ਹਦਾ ਅਤੇ ਜਾਂ 8 ਵਜੇ ਤੋੜ ਛੱਡਿਆ, ਉਸ ਖੋਲ੍ਹਣਾ ਕੀ? ਉਸ ਰੋਜ਼ਾ ਤੋੜ ਛੱਡਿਆ ਹੋਇਆ, ਇਵੇਂ ਖੋਤੇ ਵਾਲਾ ਮੂੰਹ ਬੰਨੀ ਫਿਰਦਾ। ਮੇਰੇ ਆਕਾ ਨੇ ਫਰਮਾਇਆ ਕੁਛ ਰੋਜ਼ੇਦਾਰ ਐਸੇ ਨੇ ਜਿਨ੍ਹਾਂ ਨੂੰ ਸਿਵਾਏ ਭੁੱਖ ਅਤੇ ਪਿਆਸ ਦੇ ਕੁਛ ਵੀ ਨਸੀਬ ਨਹੀਂ ਹੁੰਦਾ, ਉਹ ਇਵੇਂ ਖੋਤੇ ਵਾਲ ਮੂੰਹ ਹੀ ਬੰਨੀ ਫਿਰਦੇ ਨੇ। ਐਸਾ ਨਾ ਹੋਵੇ, ਜੇ ਰੱਖੋ ਖੁਦਾ ਤੌਫੀਕ ਦੇਵੇ ਤਾਂ ਸਹੀ ਰੋਜ਼ਾ ਰੱਖੋ। ਅੱਲਾ ਮੈਨੂੰ ਵੀ ਤੌਫੀਕ ਦੇਵੇ, ਤੁਹਾਨੂੰ ਵੀ। ਅਸਲ ਵਿੱਚ ਤਾਂ ਮੈਂ ਆਪਣੇ ਆਪ ਨੂੰ ਆਉਂਦਾ ਪਿਆ, ਤੁਸੀਂ ਤਾਂ ਹਿੰਮਤ ਵਾਲੇ ਬੰਦੇ ਹੋ, ਕਰ ਲਵੋਗੇ ਮੇਰੇ ਵਾਸਤੇ ਦੁਆ ਕਰਨੀ ਕਿ ਮੈਂ ਸਹੀ ਰੋਜ਼ਾ ਰੱਖਾਂ। ਪੀਰ ਦੇ ਸਦਕੇ ਰੱਖਣਾ,
उम्मीद है साढ़े पीर को शैतान डरदा है। एक बंदा इंसानी शक्ल किसी फकीर नू मिलिया, उन्हों कुछ थोड़े थोड़े जख्म कुछ वड्डे वड्डे जख्म। वो फकीर पूछया उनके को भाई तू कौन है? उसका कहा मैं शैतान। शैतान आ तेनू जख्म ने कुछ छोटे छोटे ने कुछ वड्डे वड्डे ने। वो शैतान आंदा फकीर बड़ा तंग किया है जैसे कर देन अल्लाह मैनू गोली तरह लगता है जिन अल्लाह मेरा दुश्मन है उनका नाँ जैसे लेंदे ना तो मैनू इंज जिमें जिसम गोली लग दी जैसे आते हक सज्जन साईं वो मेरा बड़ा वड्डा दुश्मन है उनका नाँ तो मैनू इंज लगता जिमें बंब लग गया। कितने मेरे मुरीद आन उस खो के दाड़ियाँ रखा छड़ियाँ पगड़ियाँ बना छड़ियाँ वो मैं उन्होंने नमाज कद नहीं पढ़ा दी उस तजत उन्होंने पढ़ा दतिया बा जमात नमाज मिसवाक जेब में आदिया ने दाड़ी रखते बनते ने पगड़ी बनते बनते ने उनके नाम तो मैं बड़ी एलर्जी होंगी तुम ज़्यादा की करो हक सज्जन साई हक सज्जन साई दुश्मन है ना साडा तो साडा इंशाअल्लाह ताला ईमान पुख्ता होगा मुहब्बत सानू अल्लाह ताला पीरां दी अता करे या अल्लाह असी नकल करते पे हूँ तू असल कर दे या अल्लाह असी हुण उंज भी उधर वाने साडे पीर नू एक वारी पाकिस्तान च ले आ रब्बना तकब्बल मिन्ना इन्ना कंत समीउ अलीम। तुहानू एक वज़ीफ़ा दसना जिन्ना मुरीद होना है वह भी असीं इहो टाइम ही दिंदे आ भई यारवीं ते जुमे ते किसे जलसे विच कोई बंदे नवे आए होंदे ने फिर वो साडे तो वाकफ भी नहीं होंदे वो आखदे भी कोई नहीं जिहड़े नवे आए ने मुरीद होण वास्ते असीं कलमे पढ़ाऊं कलमे सारे पढ़ो जिन्हां दा इरादा होवे मुरीद होवण दा वो दिल विच इरादा कर लवे असीं मुरीद होंदे पए हां। जिन्हां दा इरादा मुरीद होवण दा नहीं वो जरूरी नहीं है कि बैत ही होवे वो ना हो जिथे दिल करदा ने उत्थे जाके हो जाए। आउज़ बिल्लाह मिन शैतान रजीम बिस्मिल्लाह रहमान रहीम आमनतु बिल्लाहि व मलाइकतिही व कुतुबिही व रुसुलिही वल यौमिल आखिर वल कदर खैरिही व शर्रिही मिन अल्लाह ताला वल बासे बादल मौत अशहदु अल्ला इलाहा इल्लल्लाह वहदहु ला शरीक लहु व अशहदु अन्ना मुहम्मदन अब्दुहु व रसूलुह अस्तग़फिरुल्लाह ताला रब्बी मिन कुल्ले ज़म्बिन व तूबु इलैह। दुआ मंगो अल्लाह ताला दीन दुनिया दी मुश्किलां आसान करे परेशानियां दूर फरमावे कारोबार च बरकत होवे दीन दा शौक होवे। बेरहमत इत्थे लतीफा कलब हुंदा जिन्हों आपां दिल आखने जिहड़े मुरीद होए उन्हां दा पहला सबक है जिहड़े मुरीद नहीं होए मेरे लो पहला भी ते आखरी भी इहो करन दा तरीका इक्को ही अपने दिल च पढ़ना जिवें प्यास लगी हुंदी ना अल्लाह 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 प्यास लगी होवे तो बंदा पानी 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 तो नहीं आता इस तरह ये भी उच्चा नहीं बोलना दिल च पढ़ना
अल्लाह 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 अल्लाह। थोड़े दिनों में फिर अल्लाह की मेहरबानी ना मेरे मुर्शद करीम दे सदके ये चल पवेगा। आना जाना रखो, जेड़ा कोई जलसा होवे उन जिथे नेड़े होवे उत्थे पहुँचे करो, अल्लाह के फजलों करने तरक्की होंदी जाएगी। पीर अपना सज्जन साईं, कोई मुश्किल आवे कोई तकलीफ होवे यारां वारी पढ़िया करो हक सज्जन साईं हक सज्जन साईं। इंशाअल्लाह ताला गंदियां नूं गाल लाउणा वलियां दी शान, पीर सज्जन ऐब कज्जन साडा तां ईमान। हाँ इंशाअल्लाह जिवें याद करोगे मेरा पीर पकड़ेगा। हूँ ट्रैकर जो लाया उन्हें, जेड़ा मुरीद ट्रैकर लवा लवेगा ना उन्होंने वो वेंदे पे। हाँ गड्डियां नूं ट्रैकर लगा होंदा, अगे तो सानू जवाब ही ना होंदा किसे नूं। हज़रत सुल्तान बाबू नूं तां पता हा, उस आख्या सौ कुहां ते मुर्शद वसे विच नज़र दे रखे हो। वो मुलक साढ़े को पुछे ये किवें वेख लें, महा भी असा तो आख्या कोई नहीं, जाए आख्या उन्होंने पुछ लो। उन्हें फरमाया भी है जिस ढूंढ की थी उस लभ लिया, जिस लभ लिया वो आखदा। उन्हें तो दस्या हा भी जे पुछना है तो मेरे को पुछो, फकीरां नूं तंग ना करिया। मुड़ सज्जन साईं आख्या भी फकीरां नूं तंग मैं नहीं होवन दिंदा। वो साइंस वालिआं नूं ट्रैकर जाच दा चढ़ी गया, असीं उन्हां नूं आने भी ट्रैकर वाले किवें वेख लैंदे ने। जिहड़े मुरीद नूं ट्रैकर लगा होवेगा ना उहनूं पीर वेखदा है, आ दूजियां गड्डियां नूं नहीं वेखदा। मैनूं पता तो पिया ना मैं सिगरटां पीना ते पीर तो मुड़ को नहीं मैनूं वेखदा, तुहां ट्रैकर को नहीं लवाया। ट्रैकर लवा ला मुड़ तेरी सिगरटां छुट जावन, भावें उन्होंने थप्पड़ मारना पाया। अमरीका में जो लड़का आया मुरीद होया तो हज़रत साहब फरमाया शराब नहीं पीनी, वो शराब बड़ा पींदा। ये फिर वो दसे पे आप नाले रोवे नाले दसे मैं चला गया तो फिर मेरा शराब नूं दिल कीता, आवाज़ आवे मैनू सज्जन साईं दी। मैं कह यार मैनू वो गल याद है तो इत सज्जन साईं की आवाज़ कितों आनी, मुड़ होवे अगां होवे पिछा होवे। अखीरी मैं बोतल के पकड़ ले, जैसे बोतल पकड़ मैनू पीरां ठोक, बोतल भी हाथ में चुको के थले तोड़ दी। इंज करके वेख लो ट्रैकर लवाओ ना रस्मी मुरीद ना बन। पीर दस्या जिक्र कर करना, पीर दस्या टोपी उत्ते पगड़ी बन करना, पीर आख्या बाद नजरी तो बच, नमाज पांच वक्त पढ़, तहज्जुद की कोशिश कर, ये काम तू कर अगला काम मुड़ पीर दा वेखी। इंशाअल्लाह ताला औलियारा हस्त कुदरत अज इला तीर जस्ता बाजगर दानत जरा। अल्लाह ताला ने ताकत दिती अपने बंदियां नूं कमान विचों निकलिया तीर वापस कर लेंदा। फकीरन आए सदा कर चले मियाँ खुश रहो हम दुआ कर। कईआं दे अजीज़ो अकारब फौत होए ने, माँ बाप या कोई रिश्तेदार या कोई मुसलमान में फौत होया, कई साढ़े फौजी शहीद होंदे ने, कई पुलिस वाले शहीद होंदे ने, उन्हां वास्ते भी दुआ है। वो साड़ी हिफाजत करदे ने, बार्डरां ते खड़े ने, पुलिस वाले साढ़े रोडां ते खड़ो के हिफाजत करदे ने, उन्हां सारिआं वास्ते दुआ है। अल्लाहुम्म सल्लि अला सय्यिदिना तो गफूर रहीम, ऐसे बना बेरहमत है।